हैलो जी, की हाल चाल। मैं तुहाडा अपना हरपाल धालीवाल। ते अज टाइम मित्रों सवेर दे 7 बज गए आ। तरीक है 5 दिसंबर 2021। ते अहीं सारे रेडी शेडी हो गया, मैं भी हो गया है, वीर भी हो गया है, पवी भी हो गया है, ते गुरपिंदर भी हो गया है। ते अहीं की करन लगे आ, हाडियों लगी है जी अज ट्रिप स्टार्ट। ते कित्थे चले आ, किवें चले आ, सब दसांगे, किन्ना खर्चा आया सब दसांगे। बस जुड़े रहो ते गाइस चैनल नूं कर दो सबसक्राइब, क्योंकि हुण इक व्लॉग नहीं होना, हुण पार्ट होने ने, एपीसोड होने ने। कहिंदे टारगेट तो बड़े ने, मतलब छोटे छोटे टारगेट सेट किए ने। पहला टारगेट ये एस्टम 8 बजन डे ने, आप 12 बजे तक हरिद्वार पहुंची। हरिद्वार इतों लगभग 200 किलोमीटर है। तो हम तेल की टेंकी फुल करा लीए, बिच एक जगह 15-20 मिनट खाना है, फिर 12 बजे उत्थे पहुंचना है। तो आ जाओ फिर दोपहरे भाई क्रॉस कर देना 2 बजे। अच्छा फिर शिमला जाके रुकेंगे आप? शिमला जाके रुकेंगे अज, जितो कोई नहीं मिले। ठीक है ठीक है। भाजी ने प्लानिंग पूरी बिठाती है, किद्दा जाना है, किवें जाना है, की करना है, किथे करना है, अद्धे जान दी कर दित्ती है। वापसी दा कोई पता नहीं, कोई पता लग जाने 6 दिन लग जाने, पर उम्मीद है कि ये ट्रिप साड़ी बहुत बेस्ट है ना। मुंबई तो सोचा जी उदा हो गया, 50 भी हो गया ना, 50 भी हो गया। ट्रिप दा क्रेडिट पहला ही स्टार्टिंग जी पवी भाजी नु, पवी भाजी नु दे दो दे दो दे दो दे दो दे दो। ते गाइस इत्थे अद्धे घंटे दा राह बचा नगीने दा, ते थोड़ा जिहा लत्ता पावा सीधा करके हुण अहीं नगीने जाके खावा पियांगे। ओजले दा कोका चलूगा रिपीट ते, तू वेख दी ड्रीम जेड़े सी ग्रैंड नी, मेरे जनू बना दूंगा ग्रीन लैंड नी। नगीने पहुंच गया, पूरे 9:45 पहुंच गया। इत्थों हुण थोड़ा जिहा ब्रेकफास्ट किया जाएगा, घरों बाद चाह पीती ही, ते 15-20 मिनट के अंदर अंदर निकलांगे। बॉयस रेडी ने वीर, टेस्ट कैसा लगा फिर? यार गुलाब जामुन सच्ची बहुत ही कैंड जी, मतलब मुंह खोल दे यार। समोसे यार दही, मतलब समोसे ना दही आज मैं पहली बार खादा, पर बहुत ही कैंड यार नजारेदार। बस इदा ही तेनु, हां जिंदगी दे मजे ला रहे हो। बस वधिया टेस्ट यार कैंड जी, ताई तेरे को मैं रिव्यू ले आएगा, तेनु वधिया-वधिया खवाना है, वधिया-वधिया घुमाना है। ते 11:45 हो गए ने, असी हरिद्वार तो थोड़ी जी पहला खैरा ढाबा पैंदा है उत्थे रुके हाँ। पहला ही जाना ही नैनीताल भीमताल रानीखेत वालों दी, श्रीनगर वालों दी, हुणे ही जिहड़ा रूट फड़िया है, हुणे ही हरिद्वार देहरादून आवला रूट फड़िया है। ते तुहानूं बस इदां ही नालों नाल एरका नाल सब घुमाउणा है, एरका नाल थोड़ा मजेखोरी मतलब करनी ते आई हैगी है, तुहानूं घट विखावांगे, तुहानूं विखावांगे जायज़ गल्लां। इत्थे हुण चाह पी लईए,
ਤੇ ਫਿਰ ਅੱਗੇ ਚੱਲਾਂਗੇ ਤੇ ਆ ਲੈ ਲਿਆ ਮੈਂ ਇਹ ਖਾਣ ਦਾ ਆਈਟਮ ਤੁਹਾਨੂੰ ਪਤਾ ਹੈ ਹੁਣ ਫਿਰ ਸਫ਼ਰ ਲੰਮਾ ਹੈ ਹੁਣ ਸਾਡਾ ਪਲਾਨ ਹੈ ਹਰਿਦੁਆਰ ਤੇ ਨਹੀਂ ਰੁਕਣਾ ਹਰਿਦੁਆਰ ਤੇ 15 ਮਿੰਟਾਂ ਦਾ ਰਾਹ ਹੈ ਦੇਹਰਾਦੂਨ ਰੁਕੀਏ ਦੇਹਰਾਦੂਨ ਡੇਢ ਘੰਟੇ ਦਾ ਰਾਹ ਹੈ ਇੱਥੋਂ शिमले नू जांदा होवे टूरनी गोरिये चंगे भले अगर इदा ही तुरदे रहिंदे एक डेढ़ घंटे च अहीं पौंटा साहिब गुरुद्वारे पहुंच जाणा सी लेकिन साडे बंदियां ने वेखे आउटलेट देहरादून या चलदी गड्डी च चीकां मारन लग पए मैनूं याद आ गया मैं कह लगा तुहाडी जान क्यों नहीं निकल जांदी फिर मैनूं याद आया कि पवी भाजी ने लैणे ने वाइट स्नीकर ते वीर ने लैणे ने ब्लैक स्नीकर पर ਪੂਰਾ ਅੰਮ੍ਰਿਤਸਰ ਤੋਂ ਦਿੱਲੀ ਦਿੱਲੀ ਤੋਂ ਯੂਪੀ ਯੂਪੀ ਤੋਂ ਦੇਹਰਾਦੂਨ ਆ ਗਏ ਆ ਮਿਲ ਨਹੀਂ ਰਹੇ ਪਰ ਸ਼ਾਪਿੰਗ ਹਾਲੇ ਤੱਕ ਸਾਡੀ ਮੁੱਕੀ ਨਹੀਂ ਆ ਮੁੱਕਣੀ ਲਿਆ ਵੀ ਕੁਛ ਨਹੀਂ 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 ਲਿਆ ਵੀ ਕੁਛ ਨਹੀਂ ਕਰ ਦੋ ਚਾਰ ਸਵੈਟ ਸ਼ਰਟ ਲਈਆਂ ਲੇਕਿਨ ਹੁਣ ਮੁੱਕ ਜੇਗੀ ਐਰਕਾ ਕਰਾਵਾਂਗੇ ਕੋਡਨਾ ਓਏ ਵੀਰ ਬੜੀ ਸੋਹਣੀ ਲੱਗਣ ਦੀ ਆ ਗ੍ਰੇਸ ਹੀ ਬੜੀ ਆਉਂਦੀ ਇਹਦੀ ਮੇਰੀ ਕਾਲੀ ਕਿਹੋ ਜਿਹੀ ਲੱਗਣ ਦੀ ਏ ਹੁਣ ਤੂੰ ਸੰਤਰੀ ਵਿਖਾ ਕੇ ਮੈਨੂੰ ਨਾ ਇੱਥੇ ਸਾਰੇ ਹੀ ਰੰਗ ਹੈਗੇ ਯਾਰ मच्छर गए साढ़े दो जने उधर गए ने आखो कि लाला पापा लगे अरे दिन बनाता इन्हें हाथ मेरा ते बीर नू साइज नहीं मिल रहा इन्हां बूटां दा बीर ने वह भी पा के वेख लेने शम्मी ने लै ली है ब्लैक हुडी ते मैं अपनी वाइट जी खुश है ਆਪਾਂ ਯਾਰ ਸੈਟੀਸਫਾਈ ਆਪਾਂ ਕੁਛ ਨਹੀਂ ਲੈ ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ ਯੈਸ ਹੁਣ ਉਹਨਾਂ ਨੇ ਲਈਏ ਮੁੰਡਿਆਂ ਨੇ ਇੱਕ ਨੇ ਉਹ ਲਈਏ ਤੁਹਾਡੀ ਪਤਨੀ ਜੈਕਟ ਤੇ ਇੱਕ ਨੇ ਸ਼ਰਟ ਲਈਏ ਵੀਰ ਨੂੰ ਦਵਾ ਦਈਏ ਪਰਫੈਕਟ ਹੈ ਨਾ ਆ ਵਧੀਆ ਹੈ ਨਾਲੇ ਐਮ ਸਾਈਜ਼ ਹੈ ਆਪਾਂ ਨੂੰ ਵੀ ਆ ਜਾਏਗਾ ਸਭ ਤੋਂ ਤਕੜੀ ਚੀਜ਼ ਆਈ ਹੈ ਕਿਨੂੰ ਸ਼ੋਪਿੰਗ ਕਰਾਉਣ ਦੀ ਕਿ ਸਾਈਜ਼ ਇਦਾਂ ਦਾ ਲਓ ਜਿਹੜਾ ਆਪਾਂ ਨੂੰ ਵੀ ਆ ਜਾਏ ਠੀਕ ਹੈ ਜੀ ਤੇ ਮੈਂ ਪੂਰੀ ਕੋਸ਼ਿਸ਼ ਦੇ ਨਾਲ ਵੀਰ ਨੂੰ ਐਮ ਦਵਾ ਦਈਏ ਸ਼ਮੇ ਨੂੰ ਵੀ ਜਿਹੜੀ ਦਵਾਈ ਹੈ ਐਮ ਦਵਾਈਏ ਤੇ ਬੂਟ ਜਿਹੜੇ ਨੇ ਮੈਂ ਚੁੱਕ ਗਿਆ ਕਿਉਂਕਿ 8 ਨੰਬਰ ਹੈ ਨਹੀਂ ਨੋਚ ਮਿਲਿਆ ਚਲੋ ਕੋਈ ਗੱਲ ਨਹੀਂ ਹੁਣ ਆਪਾਂ ਇੱਥੋਂ ਦੇਹਰਾਦੂਨ ਤੋਂ ਚੱਲਦੇ ਆਂ ਪੌਂਟਾ ਸਾਈ ਵੱਲ ਨੂੰ ਗੁਰਪਿੰਦਰ ਤੇਰਾ ਨੰਬਰ ਵੀ ਵਿਖਾਉਂਗਾ ਅਜਾ ਗੁਰਪਿੰਦਰ ਗ੍ਰਹਿ ਜਿਹਨੇ ਆਪਣੇ ਫੀਡਬੈਕ ਦਿੱਤੇ ਹੋਏ ਨੇ ਕੈਰੀ ਬੈਗ ਕੈਨੋਟ ਚਾਰਜ ਰੁਕ ਜਾ ਹੋਰ ਕੀ ਲਿਖਿਆ ਓਨ ਪਰਚੇਸ ਕੰਪਨੀ ਪ੍ਰੋਡਕਟ ਐਕਸਪੈਂਸਿਵ ਕੈਰੀ ਬੈਗ ਮੈਂ ਨਾਮ ਵੀ ਨਹੀਂ ਹੈਗਾ ਉਹ ਸਾਰੀਆਂ ਗੱਲਾਂ ਠੀਕ ਹੈ ਹਾਂਜੀ ਤੇ ਮੈਂ ਇੱਥੋਂ ਤੱਕ ਭਰਨਾ ਆ ਤਿੰਨ ਲੈਣਾ ਲਿਖਿਆ ਕਿਦਾਂ ਇੰਗਲਿਸ਼ ਦੀ ਆ ਇਹ ਦੱਸ ਪਹਿਲਾਂ ਮੈਨੂੰ ਮੈਂ ਨਹੀਂ ਦੱਸਿਆ ਤਿੰਨ ਲੈਣਾ ਲਿਖਿਆ ਇਹਨੇ ਅੰਗਰੇਜ਼ੀ ਦੀਆਂ ਪੂਰੀਆਂ ਆਵੇ ਦੱਸ ਸੀਕਰਟ ਦੱਸ ਹਾਂ ਗੂਗਲ ਟ੍ਰਾਂਸਲੇਸ਼ਨ ਜਿਹੜੀ ਚੀਜ਼ ਦੋ ਤਿੰਨ ਵਲੋਗਾਂ ਤੋਂ ਪਿੱਛੇ ਤੋਂ ਲੈਣੇ ਨੇ ਉਹ ਨਹੀਂ ਲਈ ਤਿੰਨ ਬੈਗ ਫੇਰ ਚੁੱਕ ਲੈ ਨੇ ਪਤਾ ਨਹੀਂ ਸਵੈਟ ਸ਼ਰਟਾਂ ਜੈਕਟਾਂ ਪੈਂਟਾਂ ਬੂਟ ਜੂਟ ਅਸੀਂ ਜਿਹੜੀ ਚੀਜ਼ ਲੈਣ ਜਾਈਦੀ ਹੈ ਉਹ ਕਦੀ ਲਈਦੀ ਨਹੀਂ ਆਹੋ ਤੇ ਜਿਹੜੀ ਲਈਦੀ ਉਹ ਲੈ ਲਈਦੀ ਹੈ ਵਾਹ ਯਾਰ ਵਾਹ ਯਾਰ ਯੰਮੀ ਯਾਰ ਚਲੋ ਚੱਲੀਏ ਯਾਰ ਚਲੋ ਸ਼ੰਮੀ ਕੋ ਚੱਲੀਏ ਸ਼ੰਮੀ ਕੋ ਛਕਦਾ ਹੀ ਆ ਜਾ ਸ਼ੰਮੀ ਕੋ ਚੱਲੀਏ ਆ ਜਾ ਸ਼ੰਮੀ ਕੋ ਚੱਲੀਏ ਸਾਡੇ ਸਾਹਮਣੇ ਪੇਸ਼ ਨੇ ਪੀਣਾ ਲਫਾਫੇ ਤੋਂ ਪਾਕਿਸਤਾਨ ਜਾਊਗਾ ਪਾਕਿਸਤਾਨ ਜਾਊਗਾ ਗੁਰਪਿੰਦਰ ਗੁਰਤਾਜ ਆ ਸਕੀਨਾ ਨਹੀਂ ਲੈ ਕੇ ਆਇਆ ਓਏ ਬੋਨਮ ਸਾਜਵਾ ਕਾਗਜ਼ ਕੇ ਟੁਕੜੇ ਪੇ ਮੋੜ ਦੀ ਲੱਗੇਗੀ ਤੋ ਕਿਆ ਤਾਰਾ ਪਾਕਿਸਤਾਨ ਨਹੀਂ ਜਾਵਾਂਗਾ ਜਾਊਗਾ ਤਾਰੇ ਨੂੰ ਪਾਕਿਸਤਾਨ ਜਾਣ ਤੋਂ ਕੋਈ ਨਹੀਂ ਰੋਕ ਸਕਦਾ ਮੈਂ ਵੀ ਜਾਊਂਗਾ ਆਪਣੀ ਡੈਸਟੀਨੇਸ਼ਨ ਪੌਂਟਾ ਸਾਹਿਬ 50 ਕਿਲੋਮੀਟਰ ਫਿਰ ਉਹਦੇ ਬਾਅਦ ਚੋਂ ਅੱਗੇ ਨਾ ਪੀਓ ਏ ਏ ਆ ਸਹੀ ਹੈ ਪੌਂਟਾ ਦਾ ਠੀਕ ਹੈ ਠੀਕ ਹੈ ਠੀਕ ਬਾ ਬਾ गुरुद्वारे साहब दे बिल्कुल लगे पुल क्रॉस कर दई 40 रुपए दा 24 घंटे वाली टोल लिया है फिर देता गुरुद्वारे साहब पहुंच गए अपा बस 2 मिनट दा राह वा
ਇੱਥੇ ਹੀ ਬੂਟ ਲਾ ਲਈਏ। 4:30 ਵਜ ਗਏ ਨੇ ਤੇ ਅਸੀਂ ਪੌਂਟਾ ਸਾਹਿਬ ਪਹੁੰਚ ਗਏ ਆ। ਵੀਰ ਤੂੰ ਫਸਟ ਟਾਈਮ ਆਇਆ ਨਾ? ਫਸਟ ਟਾਈਮ ਆਇਆ ਵੀਰ, ਫਸਟ ਟਾਈਮ ਆਇਆ ਮੈਂ। 6-7 ਵਾਰ ਆ ਗਿਆ ਘੱਟੋ ਘੱਟ ਮੈਨੇ ਟਾਈਮ। ਨਹੀਂ ਸਾਡੇ ਅੰਮ੍ਰਿਤਸਰ ਦੇ ਲੱਗ ਹੀ ਪੈਂਦਾ ਸਗੋਂ, ਹਨਾ? ਹਾਂ, ਤੁਹਾਨੂੰ ਮਤਲਬ ਲੱਗ ਹੀ ਪੈਂਦਾ, ਬਰਾਬਰ ਸ਼ਰਾਬਰ ਲਾ ਲਓ। ਤੁਹਾਨੂੰ 4-5 ਘੰਟੇ ਦਾ, ਸਾਨੂੰ ਵੀ 5-6 ਘੰਟੇ ਛੱਡਣ। ਹਾਂ, ਸਾਨੂੰ ਵੀ 5 ਘੰਟੇ ਹੋ ਗਏ ਆ। ਲੇਕਿਨ ਸਾਡਾ ਇਹ ਨਾ ਕਾਲਜ ਟ੍ਰਿਪ ਤੇ ਆਉਂਦੇ ਰਹੇ, ਖੁਦ ਟ੍ਰਿਪਾਂ ਬਣਾ ਕੇ ਹੇਮਕੁੰਟ ਸਾਹਿਬ ਜਾਂਦੇ ਆ ਬਾਈਕਾਂ ਤੇ, ਉਦੋਂ ਆਉਂਦੇ ਰਹੇ, ਸਾਲ ਪਿੱਛੋਂ ਆਈਦਾ ਇਹ। ਇੱਧਰ ਵੀ ਮਾਰਕੀਟ ਹੈ, ਇੱਧਰ ਵੀ ਮਾਰਕੀਟ ਹੈ। ਗੱਡੀ ਆਪਾਂ ਸਾਹਮਣੇ ਲਾ ਲਈ ਪਾਰਕਿੰਗ 'ਚ। ਮੱਥਾ ਟੇਕ ਲਿਆ ਹੈ ਇੱਥੋਂ। ਹੁਣ ਇਸ ਟਾਈਮ ਜਾਣ ਦਾ ਜੀ ਤਾਂ ਨਹੀਂ ਕਰਦਾ, ਲੇਕਿਨ ਇੱਥੋਂ ਹੁਣ ਸਾਡਾ ਜਿਹੜਾ ਸਫ਼ਰ ਹੈ ਸ਼ਿਮਲੇ ਦਾ 4-5 ਘੰਟੇ ਦਾ ਰਾਹ ਹੈ, ਅਤੇ ਹਨੇਰੇ ਹੋਣ ਤੋਂ ਪਹਿਲਾਂ ਪਹਿਲਾਂ ਇੱਥੋਂ ਨਿਕਲ ਜਾਈਏ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਪ ਸਾਹਿਬ ਰਸੋਈ ਚ ਬਾਈ ਸਾਹਿਬ ਉਚਾਰਨ ਕੀਤੀ ਆ, ਤੇ ਅਸੀਂ ਮਹਾਰਾਜ ਦੇ ਅਸਥਾਨ ਤੇ ਜਿਹੜੀ ਨਦੀ ਸੀ ਇੱਥੇ ਰੋਲਾ ਪਾਉਂਦੀ ਲੰਘਦੀ ਸੀ। ਗੁਰੂ ਸਾਹਿਬ ਭਗਤੀ ਵਿੱਚ ਲੀਨ ਸਨ, ਤੇ ਗੁਰੂ ਸਾਹਿਬ ਨੇ ਕਿਹਾ ਕਿ ਇੱਥੇ ਸ਼ਾਂਤ ਲੰਘਿਆ ਤਾਂ। ਉਸ ਸਮੇਂ ਤੋਂ ਹੀ ਅੱਜ ਤੱਕ ਇਹ ਨਦੀ ਗੁਰੂ ਸਾਹਿਬ ਵਚਨ ਮੰਨਦੀ, ਇੱਥੇ ਸ਼ਾਂਤ ਆ, ਤੁਸੀਂ ਪੁਲ ਤੇ ਜਾਓ, ਉੱਥੇ ਅਜੇ ਵੀ ਰੋਲਾ ਪੈ ਗਿਆ, ਇੱਥੋਂ ਸ਼ਾਂਤ ਲੱਗੇ। ਗੁਰੂ ਸਾਹਿਬ ਦਾ ਵਚਨ ਅੱਜ ਵੀ ਮੰਨ ਲਿਆ ਨਦੀ, ਇਹ ਗੁਰੂ ਸਾਹਿਬ ਦੀ ਕਿਰਪਾ। ਪੌਂਟਾ ਸਾਹਿਬ ਗੁਰਦੁਆਰੇ ਤੋਂ 2 ਮਿੰਟ ਦਾ ਰਾਹ ਹੈ ਗੁਰਦੁਆਰਾ ਕਿਰਪਾਲ ਸ਼ੀਲਾ ਦਾ, ਹੁਣ ਅਸੀਂ ਉੱਥੇ ਆ ਗਏ ਹਾਂ। ਜਿਹੜਾ ਵੀ ਬੰਦਾ ਪੌਂਟਾ ਸਾਹਿਬ ਗੁਰਦੁਆਰਾ ਆਉਂਦਾ ਹੈ ਉਹਨੂੰ ਮੁਸ਼ਕਿਲ ਨਾਲ 2 ਮਿੰਟ ਲੱਗਣੇ ਇੱਥੋਂ ਤੱਕ ਪਹੁੰਚ, ਅਤੇ ਮੈਂ ਕਹਿੰਦਾ ਜ਼ਰੂਰ ਇੱਥੇ ਆਏ। ਅਤੇ ਨਾਲੇ ਇੱਕ ਜ਼ਰੂਰੀ ਗੱਲ, ਮੈਂ ਨਾ ਵਿੱਚ ਵਿੱਚ ਫੋਟੋ ਪਾਈ ਹੈ ਜਿੱਥੇ ਹਿਸਟਰੀ ਲਿਖੀ ਹੈ, ਅਤੇ ਤੁਸੀਂ ਉੱਥੇ ਪੋਜ਼ ਕਰਕੇ ਰੀਡ ਕਰਕੇ ਫਿਰ ਅੱਗੇ ਆਇਓ। ਅਤੇ ਹੁਣ ਅਸੀਂ ਚੱਲੇ ਹਾਂ ਜੀ, ਉੱਥੋਂ ਵਾਕਿੰਗ ਡਿਸਟੈਂਸ 'ਤੇ ਤੁਹਾਨੂੰ ਪਏਗਾ ਲੰਗਰ ਜਲਜੀਰਾ। ਆਹ ਕਿਰਪਾਲ ਸ਼ੀਲਾ ਗੁਰਦੁਆਰਾ ਵਾ ਜਿੱਥੇ ਆਪਾਂ ਪਹਿਲਾਂ ਸੀਗੇ, ਆਵਾ ਲੰਗਰ ਜਲਜੀਰਾ। ਇੱਥੇ ਜਲਜੀਰੇ ਦਾ ਲੰਗਰ ਮਿਲਦਾ ਹੈ। ਜਲਜੀਰੇ ਦਾ ਲੰਗਰ ਇੰਨਾ ਜ਼ਿਆਦਾ ਮਤਲਬ ਸਵਾਦ ਸੀਗਾ ਨਾ ਕਿ ਅਸੀਂ ਸਾਰਿਆਂ ਨੇ ਘੱਟੋ ਘੱਟ 1-1, 2-2 ਗਲਾਸ ਪੀਤੇ। ਅਤੇ ਹੁਣ ਅਸੀਂ ਭਾਅ ਜੀ ਨੂੰ ਛੱਡ ਕੇ ਗੁਰਦੁਆਰਾ ਸਾਹਿਬ ਵਾਪਸ, ਅਤੇ ਹੁਣ ਅਸੀਂ ਆਪਣੀ ਡੈਸਟੀਨੇਸ਼ਨ ਜਿਹੜੀ ਹੈ ਉੱਧਰ ਨੂੰ ਵੱਧ ਰਹੇ ਹਾਂ, ਕਿਉਂਕਿ ਹਨੇਰਾ ਬਹੁਤ ਪੈਣ ਡਿਆ ਜੇ। ਗੋ ਕਰ ਦੇ, ਲੈ ਬਾਈ 10:28 'ਤੇ ਪਹੁੰਚਣ ਡਿਆ, 10:30 ਪਹੁੰਚਣਾ, 5 ਘੰਟੇ ਦਾ ਰਾਹ ਹੈ। ਅਤੇ ਫਾਈਨਲੀ ਨਹਾਉਣ ਆਏ ਹਾਂ, ਮਤਲਬ ਨਹਾਉਣ ਵਾਲਾ ਨਹਾਉਣ ਨਹੀਂ ਆਏ, ਨਹਾਉਣ ਮਤਲਬ ਜਗ੍ਹਾ ਆਏ ਹਾਂ। ਇੱਥੇ ਸਾਨੂੰ ਹੋਟਲ ਮਿਲ ਗਿਆ ਹੈ, ਰੂਮ ਲੈ ਲਿਆ ਹੈ। ਠੰਡ ਬੜੀ ਹੋ ਗਈ, ਮੈਂ ਇੱਕਦਮ ਜੈਕਟ ਪਾਈ ਪਹਿਲਾਂ ਖੜ ਕੇ, ਬੜੀ ਠੰਡੀ ਹਵਾ ਲੱਗਣ ਡੀ ਹੈ। ਪਤਾ ਨਹੀਂ ਸ਼ਿਮਲੇ ਕੱਲ੍ਹ ਕੀ ਹਾਲ ਹੋਣਾ, ਮੈਨੂੰ ਇੱਕ ਮਿਲਿਆ ਸੀ ਉਹ ਕਹਿੰਦਾ ਸੀ ਸ਼ਿਮਲੇ ਬਰਫ਼ ਪੈ ਚੁੱਕੀ ਹੈ, ਅਤੇ ਅੱਜ ਤਾਂ ਚਲੋ ਨਹੀਂ, ਕੱਲ੍ਹ ਦੇ ਬਲੌਗ 'ਤੇ ਜ਼ਰੂਰ ਪਹੁੰਚ ਜਾਂਗੇ। ਕਰ ਲਈਏ ਸਾਡੇ ਬੋਇਸ ਫਟਾਫਟ ਸਮਾਨ ਕੱਢ ਰਹੇ ਨੇ। ਥੋੜਾ ਉੱਤੇ ਜਾਣਾ ਪੈਣਾ, ਓਏ ਰੁਕ ਜਾ, ਖੁਸ਼ੀ ਆਪਣੀ ਜਗ੍ਹਾ, ਸਪੀਕਰ ਆਪਣੀ ਜਗ੍ਹਾ, ਪਵੀ ਬਾਈ ਨੂੰ ਵੀ ਦੱਸ ਦਈਏ, ਪਵੀ ਬਾਈ ਨੂੰ ਵੀ ਦੱਸ, ਖਬਰ ਸੱਚੀ ਹੈ ਕਿ ਝੂਠੀ ਹੈ? ਵੇਖ ਮੈਨੂੰ ਹੁਣੇ ਆ ਜਿਹੜੇ ਮੁੰਡੇ ਆਹੀ ਕਿੱਕੇ ਲੀ ਗਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਮਾਈ ਦਾ, ਤੈਨੂੰ ਨਵਾਂ ਸਬਸਕ੍ਰਾਈਬਰ ਚਾਹੀਦਾ? ਚਲੋ ਵੀਰ ਨੂੰ ਲਿਖਾ। ਹੋਟਲ ਇੰਨਾ ਸੋਹਣਾ ਲੱਗਣ ਡਿਆ ਨਾ ਅਜੇ ਤੱਕ, ਮੈਨੂੰ ਬਹੁਤ ਸੋਹਣਾ ਜੀ, ਇਹ ਤੇ ਗੋਆ ਟਾਈਪ ਉਹ ਤੇਰੀ ਵਾਹ ਯਾਰ, ਡਬਲ ਬੈਡ ਵਾਹ
ਬੋਂਬੇ ਯਾਦ ਆ ਗਿਆ ਜੀ ਹਨਾ ਬੋਂਬੇ ਅਸੀਂ ਜਦੋਂ ਵੀ ਆਉਂਦੇ ਹਾਂ ਆ ਕੇ ਸਭ ਤੋਂ ਪਹਿਲਾਂ ਸਾਡੀ ਲੜਾਈ ਹੁੰਦੀ ਸੀ ਦੁਬਾਰਾ ਉਤਰ ਕੇ ਗਿਆ ਪੌੜੀਆਂ ਲੈਪਟੋਪ ਦਾ ਬੈਗ ਲੈਣ ਮੇਰਾ ਫੋਨ ਦੀ ਮੈਮਰੀ ਭਰ ਗਈ ਜੀ ਹੁਣ ਮੈਂ ਡਾਟਾ ਕਰੂੰਗਾ ਟ੍ਰਾਂਸਫਰ ਫਿਰ ਵਲੋਗ ਤੇ ਵਲੋਗ ਬਣਾਊਂਗਾ ਰੀਲਾਂ ਬਣਾਊਂਗਾ ਫੋਟੋਆਂ ਬਣਾਊਂਗਾ ਜੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਸਨੈਪਚੈਟ ਤੇ ਨਹੀਂ ਫੋਲੋ ਕੀਤਾ ਉੱਥੇ ਕਰੋ ਵਲੋਗ ਨਾਲੋ ਇੱਕ ਦਿਨ ਪਹਿਲਾਂ ਸਟੋਰੀ ਉੱਥੇ ਬੈਠ ਲਈ ਹੈ ਮੈਂ ਕੀ ਕਰਨ ਡਿਆ ਜਲਦੀ ਫੋਲੋ ਕਰ ਲਓ ਵੀਰ ਦੀ ਪਾਇਰੇਟਡ ਕਾਪੀ ਅੱਛਾ ਹੋਰ ਭਾਈ ਟੋਪੀਆਂ ਪਾ ਕੇ ਸਾਰੇ ਰੇਡੀ ਹੋ ਗਏ ਸਾਡਾ ਇਰਾਦਾ ਭਾਈ ਡਿਨਰ ਜਿਹੜਾ ਨਾ ਬਾਹਰ ਜਾ ਕੇ ਕਰਕੇ ਆਈਏ ਪਹਿਲਾਂ ਇੱਥੇ ਹੀ ਮੰਗਾਉਣਾ ਸੀ ਹੁਣ ਬਸ ਵੀਰ ਦਾ ਇੰਤਜ਼ਾਰ ਹੋ ਰਿਹਾ ਵੀਰ ਆਏਗਾ ਤੇ ਆਪਾਂ ਜਾਵਾਂਗੇ ਯਾਰ 8:30 ਵੱਜ ਚੁੱਕੇ ਨੇ ਯਾਰ ਪਹਾੜਾਂ ਤੇ ਨਾ ਦੁਕਾਨਾਂ ਛੇਤੀ ਬੰਦ ਹੋ ਜਾਂਦੀਆਂ ਨੇ ਲੇਕਿਨ ਮਿਲ ਜਾਏਗਾ ਕੁਛ ਨਾ ਕੁਛ ਕੁਛ ਨਾ ਕੁਛ ਇਹਨਾਂ 800 ਰੁਪਏ ਦੀ ਨਾਈਟ ਸ਼ਿਫਟ ਲੈ ਕਰਨੀ ਹੈ ਤੇਰੀ ਫੋਟੋਆਂ ਖਿਚੋ ਲਿਆ ਰਾਲਾ ਰਾਤ ਨੂੰ ਤੇਰੀ ਕੁਛ ਖਾ ਲਈਏ ਰੋਟੀ ਆ ਗਈ ਮੇਰੇ ਰੋਟੀ ਖਾ ਕੇ ਪਾਣੀ ਦੀਆਂ ਬੋਤਲਾਂ ਲੈ ਕੇ ਮੂੰਫਲੀਆਂ ਲੈ ਕੇ ਹੁਣ ਅਸੀਂ ਆ ਗਏ ਵਾਪਸ ਮੇਕੋ ਸਰਕਤ ਕਰਨ ਲੱਗਾ ਤੇ ਹੁਣ ਆਪਾਂ ਰੂਮ 'ਚ ਜਾ ਕੇ ਹੁਣ ਆਪਾਂ ਕਰਾਂਗੇ ਵਲੋਗ ਐਡਿਟ ਤਾਂ ਕਿ ਕੋਸ਼ਿਸ਼ ਰਹੇ ਸਵੇਰੇ ਪਾ ਦਈਏ ਤੇ ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਾ ਲਾਈਕ ਕਰੋ ਕਮੈਂਟ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਗਲੇ ਜਿਹੜੇ ਵਲੋਗ ਹੋਣ ਵਾਲੇ ਉਹ ਵੀ ਵੇਖ ਸਕੋ ਕਿਉਂਕਿ ਇਹ ਖਾਲੀ ਸ਼ਿਮਲਾ ਨਹੀਂ ਰੁਕਣਾ ਬਾਅਦ 'ਚ ਕੋਈ ਆਈਏ ਬੰਦਾ ਕੋਈ ਤੇ ਗਾਇਜ਼ ਮਿਲਦੇ ਅਗਲੇ ਵਲੋਗ ਦੇ ਵਿੱਚ ਟਿਲ ਦੈਨ ਟੇਕ ਕੇਅਰ ਬਾਏ ਨਜ਼ਾਰੇ ਲਓ